हेलो एक गिलास पानी देनी आप ले लो आज क्यों मुंह बनाई बैठी है सेरे तो खुद दसया गया ना ऑफिस तू जल्दी आना बाजार बनने आज धनतेरस है बर्तन लेके आसू ओए बर्तन दी चिंता ना कर वो मैं लेके आया हां के हैं ये चम्मच ये बर्तन होंदे नहीं होंदा तेरे नट ते पेच कसम वास्ते होंदे तो को पता है मैं को प्रेशर कुकर दी लोड आई घटो घट वही ले आंदे ओए मेरी जेब विच जिन्ने पैसे हन ना सारे आंदियां मैं दिवाली बंपर आलियां लाटरियां ले ले हाय हाय ही साल फिर लाटरियां लेके आ गए वे कदे तोड़ी निकली नहीं है लाटरी सारे पैसे बर्बाद करें दे रांदे वे ओए जे निकल आई ना मंगी ना मेरे को पैसे ते मैं देसा भी कहना तो तोड़े चड्डा चड्डी को जड़ा दिवाली दा गिफ्ट देवन आई ओ कहना लवण आई ते तोड़ी बहन को जड़ी दिवाली दी मड्डी देवनी आई ओ कहना लवणी आई ओ कोई गल कहने कल चल पोसू बाजार कल कह नहीं जा सकते क्यों कल तेरी प्रेस कॉन्फ्रेंस है कल मेरे बिराने आवने दिवाली देवन गाल तो इवें करेंदी है जिवें बड़ियां सौगातां लैके आंदे लैके तां उहने उही आवने खिल्लां आले मरूंडे खंड वाले खडौने ते एक किलो आटे आले बिस्कुट ते नाले तेरा भरा ना दिने कहना आसी रात को आसी तो आपको किवें पता रात को आसी ਕੋਈ ਉਹ ਹਮੇਸ਼ਾ ਹੀ ਰਾਤ ਨੂੰ ਰੋਟੀ ਦੇ ਟਾਈਮ ਆਂਦੇ ਜਿੰਨੇ ਦਾ ਸਮਾਨ ਲੈ ਕੇ ਆਂਦੇ ਨਾ ਰੋਟੀ ਖਾ ਕੇ ਦੁੱਧ ਪੀ ਕੇ ਸਾਰੇ ਪੈਸੇ ਪੂਰੇ ਕਰਕੇ ਵੇਂਦੇ ਤੇ ਵਾਲ ਤੂੰ ਹੁੰਦੇ ਬਾਲਾਂ ਵਾਸਤੇ ਜਿਹੜੀ ਚੋਕਲੇਟਾਂ ਦੇਣੀ ਹੈ ਨਾ ਗਿਫਟਾਂ ਦੇਣੀ ਹੈ ਪ੍ਰੋਫਿਟ ਵੀ ਕਮਾ ਕੇ ਵੇਂਦੇ ਮੈਂ ਤਾਂ ਕੋਈ ਗੱਲ ਦੱਸਾਂ ਸੱਚ ਦੇਵਾ ਜੀ ਘਰ ਹੈ ਵੇ ਲੱਗਦੇ ਕਲੋਨੀ ਵਾਲੇ ਪੰਡਤ ਜੀ ਆਏ ਨਾ ਇਹ ਵੀ ਜਦੋਂ ਦੇਖੋ ਮੂੰਹ ਚੱਕ ਕੇ ਆਉਂਦੇ ਧੰਨ ਭਾਗ ਸਾਡੇ ਜੋ ਦਰਸ਼ਨ ਹੋਏ ਤੁਹਾਡੇ ਵੈਸੇ ਪੰਡਿਤ ਜੀ ਅੱਜ ਕਿਵੇਂ ਰਾਸਤਾ ਭੁੱਲ ਗਏ ਵੇ ਓ ਕਮ ਔਨ ਮਾਤਾ ਰਾਣੀ ਦੀ ਕਿਰਪਾ ਨਾਲ ਦੀਵਾਲੀ ਤੋਂ ਅਗਲੇ ਦਿਨ ਮੰਦਿਰ 'ਚ ਭੰਡਾਰ ਆਏ ਮੈਂ ਸੋਚਿਆ ਤੁਹਾਡਾ ਵੀ ਯੋਗਦਾਨ ਲਈ ਆਵਾਂ ਹਾਂ ਪੰਡਿਤ ਜੀ ਕਿਉਂ ਨਹੀਂ ਹੈਲੋ ਤੇਰੇ ਕੋਲ ਕੁਝ ਪੈਸੇ ਪਏ ਹੋਸਨ ਜਾਂ ਲੈ ਆ ਗੱਲ ਤਾਂ ਇਵੇਂ ਕਰਦੇ ਜਿਵੇਂ ਬੜੇ ਭੰਡਾਰੇ ਭਰ ਕੇ ਰੱਖੇ ਹੋਵੇ लो पंडित जी ये क्या है आटा है क्या करा हिंदा भंडारे च पूड़ियां बने सो आटे दिया ही बरसन योगदान है इन्नियां पूड़ियां कौन खांदे इन्ना सारा आटा थोड़ा लग सी ਜਿਹੜਾ ਬਚਵੇ ਸੀ ਤੁਸੀਂ ਆਪਣੇ ਘਰੇ ਲੈ ਆਵੇਂ ਤੁਹਾਡੇ ਘਰੇ ਕੰਮ ਆਵੇ ਸੀ ਤੇ 100-200 ਕੈਸ਼ ਹੀ ਦੇ ਦਿੰਦੇ ਜਿੰਨਾ ਕੈਸ਼ ਹੈ ਇਹਨਾਂ ਦੀ ਜੇਬ ਵਿੱਚ ਸਾਰਿਆਂ ਦੀਆਂ ਲਾਟਰੀਆਂ ਲੈ ਕੇ ਆ ਗਏ ਨਿਕਲਣੀ ਇੱਕ ਵੀ ਕਹਿੰਦੀ ਨਾ ਨਾ ਇਵੇਂ ਕਿਵੇਂ ਨਾ ਨਿਕਲ ਸੀ ਤੁਸਾਂ ਟਿਕਟਾਂ ਦੀ ਪੂਜਾ ਕਰਵਾਓ ਵੱਲ ਪੱਕਾ ਨਿਕਲ ਸੀ ਗਰੰਟੀ ਏ ਲੋ ਕਰੋ ਪੂਜਾ ਓ ਕਮ ਔਨ ਹੇ ਲਕਸ਼ਮੀ ਮਾਤਾ ਹਿੰਨਾ ਦੀ ਲਾਟਰੀ ਨਿਕਲਵਾ ਦੇਵੀ ਇਹਨਾਂ ਨੂੰ ਕਰੋੜਪਤੀ ਬਣਾ ਦੇਵੀ ਉਹਦੇ ਚੋਂ 1-2 lakh ਮੇ ਕੋ ਦੇ ਦੇਵਣ ਇਹੋ ਜੀ ਸ਼ਰਧਾ ਹਿੰਨਾ ਦੇ ਦਿਲ ਵਿੱਚ ਪਾ ਦੇਵੀ ਬੋਲੋ ਲਕਸ਼ਮੀ ਮਾਤਾ ਦੀ ਜੈ ਲਓ ਜੀ ਪੂਜਾ ਥੀ ਗਈ ਏ ਹੁਣ ਕੱਢੋ 500 rupees ਦਕਸ਼ਿਣਾ ਭਰੋ ਹੁਣ ਦਕਸ਼ਿਣਾ ਪੰਡਿਤ ਜੀ ਜਦੋਂ ਇਨਾਮ ਨਿਕਲ ਸੀ ਨਾ ਮੈਂ ਤਾਂ ਆਪਕੋ 500 ਦੀ ਥਾਂ ਤੇ 1000 rupees ਦਕਸ਼ਿਣਾ ਦੇ ਦੇ ਸਾਂ ਪਰ ਅੱਜ ਕਹਿ ਨਹੀਂ
ਨਾ ਨਾ ਵੱਲ ਤਾਂ ਪੂਜਾ ਅਧੂਰੀ ਰਹਿ ਗਈ ਸੀ ਤੇ ਲਾਟਰੀ ਨਿਕਲਣ ਦੀ ਵੀ ਕੋਈ ਗਰੰਟੀ ਕਹਿਣਾ ਹੋ ਸੀ ਦੇਖ ਲੋ ਹੁਣ ਤੇਰੇ ਕੋਲੇ ਕੁਛ ਪੈਸੇ ਪਏ ਨੂੰ ਤਾਂ ਤੂੰ ਚਾਡੇ ਦਕਸ਼ਣਾ ਮੈਂ ਤਾਂ ਕਹਿੰਦੀ ਹਾਂ ਰਾਵਣ ਦੇਵੋ ਇੱਕ ਲਾਟਰੀ ਦਾ ਟਿਕਟ ਚ ਦੇਵੋ ਤੇ ਟਰੱਕਾ ਹੋ ਪੱਕਾ ਪੱਕਾ ਕਿਆ ਖੁਸਰ ਫੁਸਰ ਕਰੇਂਦੇ ਪਏ ਵੇ ਇਹ ਕਹਿੰਦੀ ਪਈ ਏ ਘਰੇ ਪੈਸੇ ਤਾਂ ਪਏ ਕਹਿਣੀ ਦਕਸ਼ਣਾ ਵਿੱਚ ਨਾ ਤੁਹਾਕੂ ਇੱਕ ਲਾਟਰੀ ਦਾ ਟਿਕਟ ਚ ਦੇਨੇ ਆ ਚਲੋ ਜਿਵੇਂ ਤੁਹਾਡੀ ਸ਼ਰਧਾ ਓ ਕਮ ਔਨ ਮੈਂ ਫਿਰ ਮਹੀਨਾ ਪਿਆ ਠੀਕ ਹੈ ਜੀ ਅੱਛਾ ਪੰਡਿਤ ਜੀ ਖਾਲੀ ਕਟੋਰੀ ਜ਼ਰੂਰ ਭਿਜਵਾ ਦੇਵਣਾ ਹਾਂ ਹਾਂ ਡਰਾਈ ਫਰੂਟ ਦੀ ਭਰ ਕੇ ਭੇਜਦੇ ਸਾਂ ਹੈਲੋ ਹਾਂਜੀ ਲਾਟਰੀ ਦਾ ਰਿਜ਼ਲਟ ਆ ਗਏ ਟਿਕਟਾਂ ਚਾਤੀ ਆ ਦੇਖੂ ਤਾਂ ਸਹੀ ਕਿੰਨੇ ਦਾ ਇਨਾਮ ਨਿਕਲੇ ਇੱਕ ਇੱਕ ਕਰਕੇ ਦੇ ਇੱਕ ਇੱਕ ਕਰਕੇ ਖਾਲੀ ਬਸ ਗਏ ਨਾ ਪੈਸੇ ਬੇਕਾਰ ਓਏ ਪਹਿਲੀ ਖਾਲੀ ਗਈ ਏ ਖਾਲੀ ਏ ਹੁਣ ਤੇਰੇ ਕਰਨ ਨਾਲ ਨਿਕਲਾ ਸੀ ਬਸ ਗਏ ਨਾ ਪੈਸੇ ਬਰਬਾਦ ਸੱਚ ਦੇਵਾ ਜੀ ਘਰ ਹੈ ਵੇ ਪੰਡਿਤ ਜੀ ਆਏ ਨਾ ਇਹ ਵੀ ਜਦੋਂ ਦੇਖੋ ਆਗਦੇ ਉਹ ਦੀਵਾਲੀ ਦੀ ਵਧਾਈ ਲੈਣ ਆਇਆ ਹੋ ਸੀ ਪੰਡਿਤ ਜੀ ਕੋਈ ਦੀਵਾਲੀ ਦੀ ਵਧਾਈ ਨਾ ਮੰਗਣਾ ਸਾਡਾ ਤਾਂ ਪਹਿਲਾਂ ਹੀ ਬਹੁ ਨੁਕਸਾਨ ਥੀ ਗਏ ਉਹ ਕਿਵੇਂ ਉਹ ਸਾਰੀਆਂ ਲਾਟਰੀਆਂ ਖਾਲੀ ਨਿਕਲ ਗਏ ਤੇ ਤੁਹਾਡੀ ਪੂਜਾ ਵੀ ਫੇਲ ਥੀ ਗਈ ਹੈ ਜੰਮਾ ਹੀ ਫੇਲ ਨਾ ਨਾ ਪੂਜਾ ਤਾਂ ਫੇਲ ਹੋ ਹੀ ਕਹਿ ਨਹੀਂ ਸਕਦੀ ਕਿਉਂਕਿ ਪੂਜਾ ਤਾਂ ਹੁਣ ਟਿਕਟ ਦੀ ਵੀ ਕੀਤੀ ਹੈ ਜਿਹੜੀ ਤੁਸਾਂ ਮੇਰੇ ਕੋ ਦਿੱਤੀ ਹੈ ਤੇ ਹਿੰਦੇ ਤੇ ਨਿਕਲੇ ਪੂਰੇ 25 ਲੱਖ ਦਾ ਇਨਾਮ ਹੈ ਦੀਵਾਲੀ ਦੀਆਂ ਬਹੁ ਬਹੁ ਵਧਾਈਆਂ ਹੋਵਨ ਓ ਕਮ ਔਨ ਤੇ ਸਾਰੇ ਦਰਸ਼ਕਾਂ ਨੂੰ ਵੀ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਵਨ।